ਕੋਰੋਨਾ ਵਾਇਰਸ ਨੇ ਜਿੱਥੇ ਪੂਰੀ ਦੁਨੀਆ ਭਰ ਵਿੱਚ ਮੌਤ ਦਾ ਕਹਿਰ ਵਿਛਾਇਆ ਹੋਇਆ, ਉੱਥੇ ਹੀ ਭਾਰਤ ਦੇ ਵਿੱਚ ਕਈ ਸੂਬਿਆਂ ਵਿੱਚ ਵੀ ਇਸ ਦੇ ਲੱਛਣ ਪਾਏ ਜਾ ਚੁੱਕੇ ਹਨ। ਅਤੇ ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਇੱਕ ਮਰੀਜ਼ ਦੀ ਮੌਤ ਹੋ ਚੁੱਕੀ ਹੈ। ਇਸ ਵਾਇਰਸ ਤੋਂ ਬਚਣ ਲਈ ਨਗਰ ਕੌਂਸਲ ਫਲੌਰ ਦੇ ਈਓ ਸ਼੍ਰੀ ਵਿਜੇ ਕੁਮਾਰ ਡੁਗਰਾ ਨੇ ਆਪਣੇ ਸਫਾਈ ਕਰਮਚਾਰੀਆਂ ਨੂੰ ਸਫਾਈ ਕਰਨ ਮਗਰੋਂ ਆਪਣੇ ਹੱਥਾਂ ਦੀ ਸਫਾਈ ਰੱਖਣ ਲਈ ਸੈਨੇਟਾਈਜ਼ਰ, ਗਲਵਸ, ਮਾਸਕ ਅਤੇ ਹੈਟ ਵੰਡੇ ਹਨ। ਜਿਸ ਤੋਂ ਬਾਅਦ ਗੱਲਬਾਤ ਕਰਦਿਆਂ ਈਓ ਵਿਜੇ ਡੁਗਰਾ ਨੇ ਕਿਹਾ ਕਿ ਫਲੌਰ ਸ਼ਹਿਰ ਵਾਸੀਆਂ ਦੀ ਤੰਦਰੁਸਤੀ ਸਿਹਤ ਵਾਸਤੇ ਸ਼ਹਿਰ ਵਿੱਚ ਸਪਰੇਅ ਅਤੇ ਫੋਗਿੰਗ ਕਰਵਾਈ ਜਾ ਰਹੀ ਹੈ ਅਤੇ ਗੰਦਗੀ ਵਾਲੀ ਜਗ੍ਹਾ ਤੇ ਸਮਾਨ ਵੇਚ ਰਹੇ ਦੁਕਾਨਦਾਰਾਂ ਤੇ ਰੇਡ ਕੀਤੀ ਜਾ ਰਹੀ ਹੈ ਤਾਂ ਜੋ ਇਸ ਵਾਇਰਸ ਤੋਂ ਬਚਿਆ ਜਾ ਸਕੇ। ਦਿੱਤੀ ਹੈ ਹੈਂਡ ਵਾਸ਼ ਕਰਨ ਨੂੰ, ਉਹ ਕਹਿੰਦੇ 1 ਘੰਟੇ ਬਾਅਦ ਜਿੱਦਾਂ ਕੰਮ ਕਰਨ ਤੋਂ ਬਾਅਦ ਇਹਨਾਂ ਨੂੰ ਹੱਥਾਂ ਨੂੰ ਧੋਣਾ ਆ। ਅੱਛਾ ਜੀ। ਤੇ ਮਾਸਕ ਦਿੱਤੇ ਹੋਏ ਆ, ਜਦੋਂ ਅਸੀਂ ਕੰਮ ਕਰਦੇ ਹਾਂ ਅਸੀਂ ਲਾ ਕੇ ਮਾਸਕ ਕੰਮ ਕਰਦੇ ਹਾਂ ਤੇ ਜੈਕਟਾਂ ਦਿੱਤੀਆਂ ਹੋਈਆਂ ਤੇ ਕੈਪ ਵੀ ਦਿੱਤੀ ਹੋਈ। ਵੀਰੇ ਜਿਵੇਂ ਇੱਥੇ ਹੁਣ ਕੋਰੋਨਾ ਵਾਇਰਸ ਦਾ ਕਾਫੀ ਪ੍ਰਕੋਪ ਚੱਲ ਰਿਹਾ ਹੈਗਾ, ਤੁਸੀਂ ਸਫਾਈ ਦਾ ਕੰਮ ਕਰਦੇ ਹੋ, ਤੁਹਾਨੂੰ ਕੋਈ ਨਗਰ ਕੌਂਸਲ ਨੇ ਤੁਹਾਨੂੰ ਦਿੱਤਾ ਕਿ ਸਫਾਈ ਰੱਖਣ ਵਾਸਤੇ ਕੋਈ ਚੀਜ਼ ਦਿੱਤੀ ਕੋਈ? ਇੱਕ ਸਾਨੂੰ ਲਿਕੁਇਡ ਦਿੱਤਾ ਜੀ। ਅੱਛਾ ਜੀ। ਹਰ 10 ਮਿੰਟਾਂ ਬਾਅਦ, ਹਰ 5 ਮਿੰਟਾਂ ਬਾਅਦ ਸਾਨੂੰ ਸਫਾਈ ਕਰਕੇ, ਚਾਹ ਪਾਣੀ ਪੀਣ ਦੇ ਖਾਤਰ ਇਹਨਾਂ ਦੇ ਹੱਥ ਸਾਫ਼ ਕਰਕੇ ਹੀ ਯੂਜ਼ ਕਰਨਾ ਹੈਗਾ ਜੀ। ਅੱਛਾ ਜੀ। ਤੇ ਇੱਕ ਸਾਨੂੰ ਆ ਮਾਸਕ ਦਿੱਤੇ ਆ ਜੀ, ਇੱਕ ਸਾਨੂੰ ਆ ਦਿੱਤਾ ਜੀ ਹੈਲਮੈਟ। ਮੈਂ ਆਪਣੇ ਸਫਾਈ ਸੇਵਕਾਂ ਨੂੰ ਸਰਕਾਰ ਦੀ ਹਦਾਇਤ ਅਨੁਸਾਰ ਉਹਨਾਂ ਨੂੰ ਤੰਦਰੁਸਤ ਰਹਿਣ ਵਾਸਤੇ ਜੈਕਟਸ ਦਿੱਤੀਆਂ, ਮਾਸਕ ਹੈ, ਹੈਲਮੈਟਸ ਹੈ, ਔਰ ਅੱਜ ਉਹਨਾਂ ਨੂੰ ਅਸੀਂ ਸੈਨੇਟਾਈਜ਼ਰ ਵੀ ਡਿਸਟ੍ਰੀਬਿਊਟ ਕੀਤੇ ਹੈ। ਮੇਰੀ ਇਹ ਸੋਚ ਹੈ ਕਿ ਅਗਰ ਮੇਰੇ ਸਫਾਈ ਸੇਵਕ ਤੰਦਰੁਸਤ ਰਹਿਣਗੇ ਤਾਂ ਹੀ ਉਹ ਸ਼ਹਿਰ ਦੀ ਜਿਹੜੀ ਹੈ ਉਹ ਸੇਵਾ ਕਰ ਸਕਦੇ ਹੈ। ਔਰ ਕੋਰੋਨਾ ਵਾਇਰਸ ਨੂੰ ਨਜਿੱਠਣ ਵਾਸਤੇ ਅਸੀਂ ਰੈਗੂਲਰਲੀ ਫੋਗਿੰਗ ਕਰਵਾ ਰਹੇ ਹਾਂ, ਸਪਰੇਅ ਕਰਾ ਰਹੇ ਹਾਂ, ਜਿੱਥੇ ਗੰਦਾ ਗੁੰਦਾ ਪਾਣੀ ਖੜਾ ਉਹਨੂੰ ਅਸੀਂ ਰਿਮੂਵ ਕਰਾ ਰਹੇ ਹਾਂ। ਇਹਦੇ ਨਾਲ ਸਾਨੂੰ ਸਹਿਯੋਗ ਮਿਲ ਰਿਹਾ ਹੈਲਥ ਡਿਪਾਰਟਮੈਂਟ ਆਫੀਸ਼ੀਅਲਸ ਦਾ ਵੀ, ਤੇ ਮੈਂ ਇਹ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਕਿ ਉਹ ਆਪਣੇ ਆਸ ਪਾਸ ਸਾਫ਼ ਸਫਾਈ ਦਾ ਪ੍ਰਬੰਧ ਰੱਖਣ, ਠੀਕ ਰਹਿਣ, ਔਰ ਇਸ ਕੰਮ ਵਿੱਚ ਮੈਂ ਮੀਡੀਆ ਵੱਲੋਂ ਵੀ ਪੂਰੀ ਆਸ ਕਰਦਾ ਕਿ ਉਹ ਵੀ ਸਾਡੇ ਨਾਲ ਸਹਿਯੋਗ ਦੇਣਗੇ। ਕਿਹਾ ਜਾਂਦਾ ਹੈ ਕਿ ਪ੍ਰਮਾਤਮਾ ਨੇ